पंजाब सरकार ने पंजाब की जनता के साथ कई वायदे किए थे, लेकिन पंजाब की जनता को अभी तक वो वायदे पूरे होते नहीं दिख रहे, जिसको लेकर आए दिन पंजाब के चाहे किसान हो या सरकारी मुलाजम, हर कोई पंजाब सरकार के विरोध में मोर्चा खोले हुए हैं। और अब श्रोमणी अकाली दल की ओर से भी पंजाब के लोगों के साथ पंजाब सरकार के खिलाफ मोर्चा खोल दिया गया है, जिसको लेकर पंजाब के अलग अलग जिलों में पंजाब सरकार के खिलाफ रोष रैलियां की जा रही हैं। इसी के चलते पठानकोट में भी 28 मार्च को श्रोमणी अकाली दल की ओर से रोष रैली की जा रही है, जिसको लेकर श्रोमणी अकाली दल के सीनियर नेता जगह जगह जाकर लोगों के साथ बैठकें कर रहे हैं। इसी के चलते आज पठानकोट के गुरुद्वारा श्री बाढ़ साहब में भी एक बैठक का आयोजन किया गया, जिसमें श्रोमणी अकाली दल द्वारा पठानकोट के लगाए गए ऑब्जर्वर गुरबचन सिंह बब्बेहाली विशेष तौर पर पहुंचे। यहां पर उन्होंने समूह कार्यकर्ताओं को 28 मार्च को होने वाले सरकार के खिलाफ रोष रैली के लिए लामबद्ध किया। श्री वाहेगुरु जी की फतेह। अज दी ये महान मीटिंग जिहड़ी आ श्रोमणी अकाली दल बादल जी दे हुक्म अनुसार बाबा श्री चंद दे तप स्थान ते वाड़ साहब विखे कर रहे हां। ये मीटिंग दा अहम मुद्दा यही है, पार्टी प्रधान सुखबीर सिंह बादल जी ने सारियां जिलों दे विच एक पब्लिक नूं बचाउण दे लई रोस रैलियां दे तौर ते ये मीटिंगां जिहड़ियां ये कर रहे हैं। सानू भी पठानकोट जिले में 28 मार्च में उन्हां दी रहनवाई दे थले समा मिलिया, जिदों असीं जिस रोस रैली नूं असी पठानकोट विखे ट्रक यूनियन दे विच उस जगह ते सैली रोड ते समा लै इजाजत लै के एक बहुत वड्डे विशाल रैली दे रूप दे विच आपां जिहड़ी ये रैली करांगे। पब्लिक नूं बचाउण दे लई जो कैप्टन सरकार ने पब्लिक नूं मारन दे लई, पब्लिक नूं गुमराह करन दे लई जिहड़े बजट तैयार कीते ने लालच दे के उन्हां नूं बचाउण दे लई, पब्लिक नूं बचाउण दे लई आपां इह रैलियां जिहड़ियां रोस रैलियां जिहड़ियां हर जिले दे विच कर रहे हां। साडी सरकार दे पंजाब दे प्रधान सुखबीर सिंह बादल जी दीआं हदायतां दे अनुसार इह 28 मार्च नूं आपां रोस रैली प्रगट करांगे। साडे विच गुरबचन सिंह बब्बेहाली जी साडे पठानकोट जिले दे ऑब्जर्वर भी पहुँचे ने, उन्हां दे भी आपां उन्हां दी सोच दे नाल उन्हां दे दिशा आदेश दे हिसाब दे नाल आपां सारे ही मिल के एक अकाली दल नूं वधिया रूप जिहड़ा ओह देंगे। इन्हां शब्दां दे नाल ही दास आई हुई संगत दा धन्नवाद करदा। वाहिगुरू जी का खालसा। ਇਹਦੀ ਮੀਟਿੰਗ ਦਾ ਮੇਨ ਏਜੰਡਾ ਜਿਹੜਾ ਸਾਡਾ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਪੰਜਾਬ 'ਚ ਸਾਡੇ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਦੇ ਪੰਜਾਬ ਦੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਰੇ ਜ਼ਿਲ੍ਹਿਆਂ ਵਿੱਚ ਜਾ ਕੇ ਰੋਸ ਰੈਲੀਆਂ ਕਰ ਰਹੇ ਨੇ ਕਾਂਗਰਸ ਦੇ ਖਿਲਾਫ ਕਿ ਲੋਕਾਂ ਨੂੰ ਲਾਮਬੰਦ ਸਾਡੇ ਅਕਾਲੀ ਦਲ ਦੇ ਲੀਡਰਾਂ ਨੂੰ ਅਸੀਂ ਕਰ ਰਹੇ ਹਾਂ, ਵਰਕਰਾਂ ਨੂੰ ਨਾਲ ਲੈ ਕੇ ਅਤੇ ਸਾਰੇ ਹਲਕਿਆਂ ਵਿੱਚ ਸਾਰੇ ਜ਼ਿਲ੍ਹਿਆਂ 'ਚ ਇਹ ਰੋਸ ਰੈਲੀਆਂ ਹੋਣੀਆਂ ਨੇ ਜਿੱਦਾਂ ਅੱਜ ਬਠਿੰਡੇ ਹੋ ਰਹੀ ਆ। ਇਸੇ ਕੜੀ ਵਜੋਂ 28 ਮਾਰਚ ਨੂੰ ਅਸੀਂ ਇੱਥੇ ਪਠਾਨਕੋਟ ਜਿਹੜੀ ਆ ਇਹ ਰੈਲੀ ਕਰਨੀ ਆ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਤੇ BJP ਵੱਲੋਂ, ਅਤੇ ਉਹਦੇ ਪ੍ਰੋਗਰਾਮ ਦੇ ਮੁਤਾਬਕ ਹੀ ਮੈਂ ਅੱਜ ਇੱਥੇ ਐਜ ਏ ਓਬਜ਼ਰਵਰ ਮੈਨੂੰ ਪਾਰਟੀ ਨੂੰ ਲਾਇਆ ਪ੍ਰਧਾਨ ਜੀ ਨੇ, ਅਤੇ ਵਰਕਰਾਂ ਨੂੰ ਮੈਂ ਲਾਮਬੰਦ ਕਰਨ ਲਈ ਆਇਆ ਕਿ ਕਿਸ ਤਰੀਕੇ ਦੇ ਨਾਲ ਉੱਥੇ ਵੱਡਾ ਇਕੱਠ ਕਰਨਾ ਆ, ਕਿਸ ਤਰੀਕੇ ਨਾਲ ਤੁਸੀਂ ਉੱਥੇ ਪਹੁੰਚਣਾ, ਕਾਰਾਂ ਰਾਹੀਂ ਟਰਾਲੀਆਂ ਰਾਹੀਂ ਬੱਸਾਂ ਰਾਹੀਂ ਜੋ ਵੀ ਇਹ ਕਹਿਣਗੇ ਅਸੀਂ ਉਹਨਾਂ ਨੂੰ ਪ੍ਰਬੰਧ ਕਰਕੇ ਦੇਵਾਂਗੇ। ਵਰਕਰਾਂ ਨੂੰ ਇਹਨਾਂ ਦੀ ਰਾਇ ਵੀ ਲੈਣੀ ਆ ਅਤੇ ਆਪਣੀਆਂ ਦਲੀਲਾਂ ਵੀ ਦੇਣੀਆਂ ਨੇ ਕਿ ਕਿਸ ਤਰ੍ਹਾਂ ਇਹ ਵੱਡੀ ਰੈਲੀ ਜਿਹੜੀ ਆ ਉਹ ਅਸੀਂ ਕਾਮਯਾਬ ਕਰਨੀ ਆ, ਤਾਂ ਜੋ ਪੰਜਾਬ ਸਰਕਾਰ ਨੂੰ ਇਹ ਪਤਾ ਲੱਗ ਸਕੇ ਕਿ ਲੋਕ ਵਾਕਿਆ ਸਾਡੇ ਨਾਲ ਨਾਰਾਜ਼ ਨੇ, ਲੋਕਾਂ ਦਾ ਮੋਹ ਭੰਗ ਹੋ ਚੁੱਕਾ। ਆ ਬਜਟ ਜਿਹੜਾ ਪੇਸ਼ ਕੀਤਾ ਇਹਨਾਂ ਨੇ ਉਹ ਸਿਰਫ ਲੋਕਾਂ ਨੂੰ ਧੋਖੇ 'ਚ ਰੱਖਣਾ ਨਾ, ਜਿੱਦਾਂ ਇਲੈਕਸ਼ਨ ਵਿੱਚ ਕੀਤਾ ਸੀ ਕਿ 1 ਕਰੋੜ ਰੁਪਈਆ ਬਜਟ ਕਹਿੰਦੇ ਨੇ ਵੀ ਅਸੀਂ ਇਸ ਕੰਮ ਲਈ ਰੱਖ ਲਿਆ, ਇਸ ਕੰਮ ਲਈ ਰੱਖ ਲਿਆ। ਇਹ ਕਿਤੇ ਗੱਲ ਕਲੀਅਰ ਨਹੀਂ ਹੋਈ ਕਿ ਪੈਸੇ ਕਿੱਥੋਂ ਆਉਣੇ ਨੇ, ਖਜ਼ਾਨੇ 'ਚ ਕਿੰਨੇ ਪੈਸੇ ਨੇ। ਇਹ ਪਿਛਲੇ ਬਜਟਾਂ ਵਾਂਗੂ ਇਹ ਵੀ ਖੋਖਲਾ ਰਹਿਣਾ, ਇਸ ਕਰਕੇ ਇਹ ਵੱਡਾ ਅਸੀਂ ਇਕੱਠ ਕਰਨਾ ਆ ਕਿ ਲੋਕਾਂ ਨੂੰ ਇਹ ਜਾਗਰਿਤ ਕਰਨਾ, ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ, ਅਤੇ ਪ੍ਰਧਾਨ ਜੀ ਦੇ ਹਾਜ਼ਰੀ ਵਿੱਚ ਬਹੁਤ ਵੱਡਾ ਅਸੀਂ ਇਕੱਠ ਕਰਨਾ ਚਾਹੁੰਦੇ ਹਾਂ। ਇਸ ਕਰਕੇ ਮੈਂ ਅੱਜ ਬਾਠ ਸਾਹਿਬ ਗੁਰਦੁਆਰਾ ਸਾਹਿਬ ਅੱਜ ਮੀਟਿੰਗ ਵਰਕਰਾਈ ਰੱਖੀ ਹੈ ਕਿ ਤਾਂ ਜੋ ਅਗਲਾ ਪ੍ਰੋਗਰਾਮ ਜਿਹੜਾ ਉਲੀਕਾਂਗੇ, ਹੋਰ ਛੋਟੀਆਂ ਛੋਟੀਆਂ ਮੀਟਿੰਗਾਂ ਵੀ ਮੈਂ ਦੁਬਾਰਾ ਵੀ ਆਣ ਕੇ ਕਰਾਂਗਾ, ਕਿਉਂਕਿ 28 ਮਾਰਚ ਨੂੰ ਜਿਹੜੀ ਇਹ ਸੈਲੀ ਰੋਡ ਆ ਉੱਥੇ ਟਰੱਕ ਯੂਨੀਅਨ ਦੇ ਦਫ਼ਤਰ ਆ, ਉਹਦੇ ਲਾਗੇ ਜਿਹੜੀ ਜਗ੍ਹਾ ਜਿੱਥੇ ਪਹਿਲਾਂ ਵੀ ਇੱਕ ਵਾਰੀ ਸਾਡੀ ਮੀਟਿੰਗ ਹੋਈ ਸੀ ਉੱਥੇ ਰਹਿ ਗਿਆ। ਲੀਡਰਾਂ ਵੱਲੋਂ ਅਕਸਰ ਹੀ ਸਵਾਲ ਚੱਕੇ ਜਾਂਦੇ ਆ ਗਠਬੰਧਨ ਨੂੰ ਲੈ ਕੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਨਹੀਂ ਵੇਖੋ, ਜਿਹੜਾ ਕੋਈ ਜ਼ਿੰਮੇਵਾਰ ਬੰਦਾ ਉਹ ਤਾਂ ਕੋਈ ਨਹੀਂ ਸਵਾਲ ਕਰਦਾ,
ਇਹ ਬੰਦੇ ਉਹ ਸਵਾਲ ਕਰਦੇ ਨੇ ਜਾਂ ਬਿਆਨ ਦਿੰਦੇ ਨੇ ਜਿਹੜੇ ਉਹਨਾਂ ਦੀ ਆਪਣੀ ਪਾਰਟੀ ਵੱਲੋਂ ਨਿਗਲੈਕਟ ਹੋਏ ਨੇ। ਉਹ ਸਮਝਦੇ ਨੇ ਵੀ ਸਾਨੂੰ ਟਿਕਟ ਪਿੱਛੇ ਮਿਲੀ ਨਹੀਂ, ਸਾਨੂੰ ਅੱਗੇ ਵੀ ਨਹੀਂ ਮਿਲਣੀ, ਅਤੇ ਇਹ ਪਾਰਟੀ ਆਪਣੀ BJP ਨੂੰ ਕਮਜ਼ੋਰ ਕਰ ਰਹੇ ਨੇ ਇਹੋ ਜਿਹੀਆਂ ਗੱਲਾਂ ਕਰਕੇ। ਅਦਰਵਾਈਜ਼ ਕੋਈ ਗੱਲ ਨਹੀਂ, ਸ਼੍ਰੋਮਣੀ ਅਕਾਲੀ ਦਲ ਅਤੇ BJP ਦਾ ਸਾਡਾ ਗੱਠਜੋੜ ਪਹਿਲਾਂ ਵੀ ਰਿਹਾ, ਅੱਗੇ ਵੀ ਰਹਿਣਾ ਆ। ਹੁਣ ਕਾਰਪੋਰੇਸ਼ਨਾਂ ਦੀਆਂ ਮਿਊਂਸਪਲ ਕਮੇਟੀਆਂ ਚੋਣਾਂ ਆਉਣੀਆਂ ਨੇ, ਇਕੱਠੀਆਂ ਹੀ ਲੜਨੀਆਂ ਨੇ। ਸਾਡੇ ਪੰਜਾਬ ਦੇ ਪ੍ਰਧਾਨ ਅਤੇ BJP ਦੇ ਪ੍ਰਧਾਨ ਪੰਜਾਬ ਦੇ ਇਹ ਸਾਰੇ ਇਕੱਠੇ ਜਿਹੜੇ ਇਹ ਫੈਸਲੇ ਕਰਨਗੇ ਟਿਕਟਾਂ ਦੇ, ਜੋ ਸਾਡਾ ਪਿੱਛੇ ਚੱਲਦਾ ਰਿਹਾ ਇਹਨਾਂ ਦੇ ਨਾਲ ਟਿਕਟਾਂ ਦੀ ਵੰਡ, ਉਹਦੇ ਮੁਤਾਬਕ ਹੀ ਹੋਏਗੀ ਇਹਦੇ ਵਿੱਚ ਕਾਰਪੋਰੇਸ਼ਨ। ਸਰ, ਇਸ ਰੈਲੀ ਦੇ ਵਿੱਚ BJP ਦੇ ਕਾਰਜਕਰਤਾ ਵੀ ਭਾਗ ਲੈਣਗੇ? ਹਾਂ ਹਾਂ, ਉਹ ਕਸ਼ ਦੇ ਵਿੱਚ ਅਸੀਂ ਉਹਨਾਂ ਨੂੰ ਸੱਦਾਂਗੇ ਵੀ, ਉਹਨਾਂ ਦੇ ਨਾਲ ਮੀਟਿੰਗ ਵੀ ਕਰਾਂਗੇ ਅਤੇ ਕੋਸ਼ਿਸ਼ ਕਰਾਂਗੇ ਵੀ ਉਹ ਵੀ ਵੱਧ ਤੋਂ ਵੱਧ ਆਪਣੇ ਵਰਕਰਾਂ ਨੂੰ ਲੈ ਕੇ ਆਉਣ। ਪਠਾਨਕੋਟ ਸੇ ਕੈਮਰਾਮੈਨ ਅਭਿਸ਼ੇਕ ਭਾਰਦਵਾਜ ਕੇ ਸਾਥ ਅਜੇ ਸੈਨਿਕ ਕੀ ਰਿਪੋਰਟ।